ਮੰਗਲੀ ਚੋਈ ਉੱਡੀ ਜਾਵੇ ਨੂਰ ਵੇ ਜੰਨਾ ਤੇਰੇ ਪਿਆਰ ਮੈਨੂੰ ਕੀਤਾ ਮਜਬੂਰ ਵੇ ਜਵਾਨੀ ਮੇਰੀ ਰੰਗਲੀ ਜਵਾਨੀ ਮੇਰੀ ਰੰਗਲੀ ਚੋਈ ਉੱਡੀ ਜਾਵੇ ਨੂਰ ਵੇ ਜੰਨਾ ਤੇਰੇ ਪਿਆਰ ਮੈਨੂੰ ਕੀਤਾ ਮਜਬੂਰ ਵੇ ਜਵਾਨੀ ਮੇਰੀ ਰੰਗਲੀ ਕੋਈ ਵਾਂਗੂ ਕੁੜਾਇਆ ਖਾਇਆ ਜਾ ਤੇਰੇ ਹਾਰ ਜਨਪ੍ਰੀਤ ਜੀ ਜਗਰਾਉਂ ਕ੍ਰੋਸ ਕਰਕੇ ਬਈ ਜੀ ਸੁਲੇਮਨ ਭਾਜੀ ਮੋਗੇ ਜਾ ਰਹੇ ਹਾਂ ਜੀ ਕੰਮ ਸੀ ਕੋਈ ਜਗਰਾਓ ਪੈ ਰਿਹਾ ਬਾਈ ਜੀ ਮੋਗਾ ਜਗਰਾਓ ਤਿੰਨਾ ਸਾਹਿਬ ਸਤਿ ਸ਼੍ਰੀ ਅਕਾਲ ਜੀ ਪਰ ਆਪਣਾ ਕੰਮ ਨਹੀਂ ਹੋਣਾ ਭੱਟ ਸਾਹਿਬ ਪਾਕਿਸਤਾਨ ਤੋਂ ਸਾਡੇ ਦੋਸਤ ਲਾਹੌਰ ਤੋਂ ਵਟਸਐਪ ਸਤਿ ਸ਼੍ਰੀ ਅਕਾਲ ਕੀ ਮਾਹੌਲ ਹੈ ਜੀ ਲਾਹੌਰ ਦਾ ਕੀ ਮੌਸਮ ਹੈ ਜੀ ਇੱਥੇ ਤਾਂ ਮੀਂਹ ਪੈ ਰਿਹਾ ਜੀ ਸਾਡੇ ਬਾਈ ਜੀ ਗੀਤਕਾਰ ਸਾਹਿਬ ਪਿਆਜ਼ਾਂ ਵਾਲੇ ਪਕੌੜਿਆਂ ਨਾਲ ਚਾਹ ਹੁਕਮ ਕਰੋ ਕਿੱਥੇ ਆਈ ਹੈ ਜੀ ਨਜ਼ਾਰਾ ਆਜੂ ਇਸ ਮੌਸਮ 'ਚ ਧੁੱਪ ਆ ਗਈ ਮਾੜੀ ਮਾੜੀ ਯਾਰ ਇਹ ਤਾਂ ਸਵਾਦ ਹੀ ਖਰਾਬ ਕਰਤਾ ਮੋਵੀ ਬਾਈ ਬਠਿੰਡੇ ਦਾ ਕੀ ਹਾਲ ਹੈ ਸੁਣਿਆ ਇੰਨੇ ਸਾਲਾਂ ਦੀ ਡਿਵੈਲਪਮੈਂਟ ਤੋਂ ਬਾਅਦ ਵੀ ਡੁੱਬ ਗਿਆ ਹਰਮਨ ਬਾਈ ਮਲੋਟ ਹੈ ਨਹੀਂ ਬਾਈ ਜੀ ਮਲੋਟ ਬਾਈ ਘੱਟ ਮੀਂਹ ਪੈਂਦਾ ਆਪਣੇ ਬਹੁਤ ਘੱਟ ਪੈਂਦਾ ਵਰਮਾ ਜੀ ਸਤਿ ਸ਼੍ਰੀ ਅਕਾਲ ਬਾਈ ਜੀ ਕੀ ਹਾਲ ਹੈ ਅੱਛਾ ਅੱਗੇ ਕਈ ਵਾਰੀ ਨਾ ਬੜੇ ਕੋਈ ਵਧੀਆ ਟੌਪਿਕ ਦੇ ਉੱਤੇ ਮੈਂ ਲਾਈਵ ਹੁੰਦਾ ਇੰਨੇ ਬੰਦੇ ਉਦੋਂ ਜੁੜਦੇ ਨਹੀਂ ਕਦੇ ਅੱਜ ਖਾਲੀ ਸੜਕ ਹੀ ਦਿਖਾਈ ਜਾਂਦਾ ਫਿਰ ਵੀ 20-22 ਬੰਦੇ ਨਾਲ ਬੈਠੇ ਲਾਈਵ ਦੇਖੀ ਜਾਂਦੇ ਆ ਗੱਲਬਾਤ ਵੀ ਕੋਈ ਖਾਸ ਹੈ ਨਹੀਂ ਉਹੀ ਬਸ ਬੋਵੀ ਤੂੰ ਤਾਂ ਪੱਕਾ ਅਕਾਲੀ ਹੈ ਬਾਈ ਤੂੰ ਅੱਜ ਅਕਾਲੀਆਂ ਨੂੰ ਕਿਉਂ ਗਾਲਾਂ ਕੱਢੀ ਜਾਂਦਾ ਪੰਕਜ ਮਿਸ਼ਰਾ ਜੀ ਕੀ ਹਾਲ ਹੈ ਆਹ ਟੋਨੀ ਬਾਦਸ਼ਾਹ ਬੈਠੇ ਆ ਪੰਕਜ ਜੀ ਪੰਕਜ ਮਿਸ਼ਰਾ ਕਿੱਥੇ ਹੋ ਮਿਸ਼ਰਾ ਜੀ ਕਿੱਥੇ ਗਾਇਬ ਹੋ ਗਏ ਹੋ ਦਿੱਲੀ ਨੋਇਡਾ ਕਿ ਦਿੱਲੀ ਸ਼ੋਰੂਮ ਕੈਮਰਾ ਪਰਸਨ ਟੋਨੀ ਸ਼ੋਰੂਮ ਖੋਲ ਲਿਆ ਪੰਕਜ ਜੀ ਰਮਨਦੀਪ ਸੰਧੂ ਇੱਧਰ ਵੀ ਲੈ ਆਓ ਵੀਰੇ ਮੀਂਹ ਭੇਜਦਾ ਬਾਈ ਉੱਧਰ ਮਲੋਟ ਵਾਲੇ ਪਾਸੇ ਹੈ ਨਾ ਕਾਹਨੂੰ ਬਾਲਾ ਵੀ ਕੀ ਕਰਨਾ ਪਰ ਤੇਜਾ ਸਾਹਿਬ ਸਤਿ ਸ਼੍ਰੀ ਅਕਾਲ ਬਾਈ ਜੀ ਬਹੁਤ ਵਧੀਆ ਜੀ ਚੜ੍ਹਦੀ ਕਲਾ
ਬਹੁਤ ਦਿਨ ਹੋ ਗਏ ਤੁਹਾਡੀ ਕੋਈ ਪੋਸਟ ਨਹੀਂ ਦੇਖੀ, ਅੱਜ ਕੱਲ੍ਹ ਕਿੱਥੇ ਹੋ? ਸੂਰਤ ਪਹੁੰਚ ਗਏ ਪੰਕਜ ਮਿਸ਼ਰਾ ਜੀ। ਮਿਸ਼ਰਾ ਸਾਹਿਬ ਕਿੱਥੇ ਕਿੱਥੇ ਪਹੁੰਚਦੇ ਹੋ? ਲਓ ਜੀ, ਨਜ਼ਰ ਲਾ ਤੀ ਕਿਸੇ ਨੇ, ਧੁੱਪ ਨਿਕਲਿਆ ਜੀ, ਕਣੀਆਂ ਪੈ ਰਹੀਆਂ ਅਤੇ ਧੁੱਪ ਨਿਕਲਿਆ ਜੀ। ਦਵਿੰਦਰ ਬਾਈ ਜੀ ਇੱਥੇ ਹੀ ਆ ਜੀ। ਅੱਛਾ, ਬੋਬੀ ਦੋਵੇਂ ਤਰ੍ਹਾਂ ਨੂੰ ਕੱਢ ਰਿਹਾ। ਪਰ ਯਾਰ ਬਹੁਤ ਮਾੜਾ ਹਾਲ ਸੀਗਾ, ਕਮਾਲ ਹੀ ਹੋ ਗਈ ਬਠਿੰਡੇ ਵਾਲੀ ਤਾਂ। ਕਾਰਪੋਰੇਸ਼ਨ ਦਾ ਫੇਲੀਅਰ ਹੈ ਬਹੁਤ ਵੱਡਾ, ਪਰ ਸਿੱਧੂ ਸਾਹਿਬ ਰਹਿ ਕੇ ਗਏ ਮਹਿਕਮੇ ਦੇ ਵਿੱਚ। ਜਗਨ ਬਾਈ ਜੀ ਸਤਿ ਸ਼੍ਰੀ ਅਕਾਲ ਜੀ। ਬਾਗੇ ਪੁਰਾਣੇ ਵੀ ਬੱਦਲ ਹੋ ਗਏ, ਬੂਟਾ ਕਾਲੇ ਕੇ ਜੀ। ਬਾਈ ਜੀ ਬਾਗੇ ਪੁਰਾਣੇ ਹੀ ਆ ਰਹੇ ਹੈ ਜੀ। ਬਹੁਤ ਅੱਛੀ ਜਰਨਲਿਸਟ ਹਿਮਾਨੀ ਬਹੁਗੁਣਾ ਵੀ ਸਾਡੇ ਨਾਲ ਜੁੜੇ ਨੇ, ਚੰਡੀਗੜ੍ਹ ਦਾ ਥੰਬ ਪੱਤਰਕਾਰੀ ਦਾ, ਕਮਾਲ ਦੀ ਜਰਨਲਿਸਟ, ਗੱਟੀ ਜਰਨਲਿਸਟ। ਜੱਗੂ ਮਖੀਜਾ ਬਾਈ, ਧਰਮਕੋਟ ਵੀ ਬੱਦਲ ਹੋ ਗਏ ਬਾਈ ਜੀ, ਇੱਥੇ ਤਾਂ ਧੁੱਪ ਨਿਕਲਿਆ ਯਾਰ। ਅੱਜ ਕੋਸ਼ਿਸ਼ ਕਰਦੇ ਹਾਂ ਫਿਰੋਜ਼ਪੁਰ ਵੀ, ਸ਼ਾਇਦ ਫਿਰੋਜ਼ਪੁਰ ਦਾ ਜੇ ਚੱਕਰ ਲੱਗ ਜੇ ਟਾਈਮ ਲੱਗਿਆ ਤਾਂ। ਦਵਿੰਦਰ ਜੀ ਇੱਥੇ ਹੀ ਆ ਬਾਈ ਜੀ, ਮੋਗੇ ਆ। ਵਧੀਆ ਹੋਇਆ, ਆਈ ਜੀਆਂ ਹੋ ਜੀਆਂ ਨਹੀਂ, ਕੋਠੀਆਂ ਡੁੱਬੀਆਂ, ਇਹਨਾਂ ਨੂੰ ਵੀ ਪਤਾ ਲੱਗਿਆ ਕਿ ਆਪਣੇ ਵਰਗੇ ਲੋਕਾਂ ਦੇ ਵੀ ਗਲੀਆਂ 'ਚ ਪਾਣੀ ਖੜਦਾ ਹੁੰਦਾ ਸੀਗਾ। ਚਲੋ ਸਮੇਂ ਨਾਲ ਹੈ ਨਾ, ਪਰ ਆਹ ਸਵਾਦ ਆ ਗਿਆ ਜਿਹੜਾ ਆਈ ਜੀ ਊਈ ਜੀ ਇਹ ਉਹ ਸਾਰਿਆਂ ਦੀਆਂ ਡੁੱਬ ਗਈਆਂ, ਇਹਨਾਂ ਨੂੰ ਥੋੜ੍ਹਾ ਜਿਹਾ ਮਹਿਸੂਸ ਹੋਵੇ, ਮਾੜਾ ਮੋਟਾ ਸ਼ਰਮ ਆਵੇ ਇਹਨਾਂ ਨੂੰ ਕੋਈ। ਹਰਪਿੰਦਰ ਟੌੜਾ ਮੇਰਾ ਵੀਰ, ਕਮਾਲ ਦਾ ਸਪੋਰਟਸ ਜਰਨਲਿਸਟ, ਪੰਜਾਬ 'ਚ ਖੇਡ ਦੇ ਪੱਤਰਕਾਰ ਬਹੁਤ ਥੋੜ੍ਹੇ ਹੈ, ਘੱਟ ਰਹਿ ਗਏ। ਅਵਿਨਾਸ਼ ਸਿੰਘ ਜੀ ਮੇਰੇ ਯਾਦ ਹੈ, ਮੈਂ ਪੜ੍ਹਿਆ ਵੀ ਉਹਨਾਂ ਤੋਂ, ਦਿੱਲੀ ਯੂਨੀਵਰਸਿਟੀ ਸਾਡੇ ਪ੍ਰੋਫੈਸਰ ਸੀਗੇ, ਕਮਾਲ ਦੀ ਉਹਨਾਂ ਨੇ ਪੱਤਰਕਾਰੀ ਕੀਤੀ ਹੈ 30-40 ਸਾਲ ਸਪੋਰਟਸ ਦੇ ਉੱਤੇ, ਉਸੇ ਰਾਹ 'ਤੇ ਤੁਰਿਆ ਮੇਰਾ ਵੀਰ ਹਰਪ੍ਰੀਤ, ਆਪਣਾ ਹਰਪਿੰਦਰ ਟੌੜਾ ਕਮਾਲ ਦਾ ਕੰਮ ਕਰ ਰਿਹਾ। ਹਰਪ੍ਰੀਤ ਬਾਈ ਜੀ ਕਹਿ ਰਹੇ ਲੱਗਦਾ ਬਾਬੇ ਨਾਨਕ ਨੇ ਸਾਡੀ ਪਾਣੀ ਦੀ ਪਰੇਸ਼ਾਨੀ ਸੁਣ ਲਈ। ਬਾਈ ਜੀ ਪਾਣੀ ਦੀ ਪਰੇਸ਼ਾਨੀ ਉੱਧਰ ਹੁਣ ਪਟਿਆਲੇ ਕੰਨੀ ਜਾਓ, ਸੁਨਾਮ ਕੰਨੀ ਘੱਗਰ ਕਰਕੇ ਹੜ੍ਹ ਆ ਗਏ, ਉਹ ਕੋਈ ਪਰੇਸ਼ਾਨੀ ਦੂਰ ਵਾਲੀ ਗੱਲ ਥੋੜ੍ਹੀ ਹੈ, ਫਸਲ ਮਰ ਗਈ ਸਾਰੀ, ਇਹ ਹੱਲ ਇੱਦਾਂ ਨਹੀਂ ਦੂਰ ਹੋਣੇ। ਬੂਟਾ ਬਾਈ ਜੀ ਅਜੇ ਮੋਗੇ ਕੰਮ ਹੈ, ਫਿਰ ਉਦੋਂ ਬਾਅਦ ਬਾਗੇ ਪੁਰਾਣੇ ਹੈ ਜੀ ਸ਼ਾਮ ਨੂੰ। ਬਾਈ ਗੋਰਕੀ ਥੈਂਕ ਯੂ ਬਾਈ, ਤੁਸੀਂ ਸਿਡਨੀ ਪਹੁੰਚ ਗਏ ਆਸਟ੍ਰੇਲੀਆ, ਬਹੁਤ ਟਾਈਮ ਹੋ ਗਿਆ ਤੁਹਾਨੂੰ ਮਿਲੇ ਨਹੀਂ। ਥੈਂਕ ਯੂ ਦਵਿੰਦਰ ਬਾਈ ਜੀ, ਥੈਂਕ ਯੂ ਸੋ ਮਚ ਜੀ। ਮੈਨੂੰ ਇਹ ਖੁਸ਼ੀ ਅੱਜ ਵੀ ਅੱਜ ਕੋਈ ਟੌਪਿਕ ਨਹੀਂ, ਕਿਸੇ ਗੱਲ 'ਤੇ ਮੈਂ ਗੱਲ ਨਹੀਂ ਕਰ ਰਿਹਾ, ਵੈਸੇ ਹੀ ਮੂਡ ਜਿਹਾ ਬਣਿਆ ਵੀ ਚਲੋ ਲਾਈਵ ਹੋ ਜਾਂਦੇ ਹਾਂ। ਮੌਸਮ ਵਧੀਆ ਸੀਗਾ ਹੈ ਨਾ, ਕੁਦਰਤ ਹੈ, ਕਾਦਰ ਹੈ, ਜਦੋਂ ਦਿਲ ਖੁਸ਼ ਹੋ ਜਾਂਦਾ, ਮੋਰ ਵੀ ਨੱਚਦਾ ਹੈ ਕਹਿੰਦੇ ਜਦੋਂ ਮੀਂਹ ਪੈਂਦੇ ਹੈ, ਅਤੇ ਉਹ ਮੈਂ ਵੈਸੇ ਹੀ ਲਾਈਵ ਹੋਣ ਦੀ ਸੋਚਿਆ, ਮੈਂ ਕਿਹਾ ਮੌਸਮ ਵਧੀਆ ਚਲੋ ਅੱਜ ਅੱਛਾ ਜਿਹਾ, ਕੋਈ ਟੌਪਿਕ ਨਹੀਂ ਛੇੜਿਆ। ਹਾਲਾਂਕਿ ਮੋਗੇ ਬੜੀ ਵੱਡੀ ਘਟਨਾ ਹੋਈ ਹੈ, ਇੱਕ ਔਰਤ ਦਾ ਰੇਪ ਕਰਨ ਦੀ ਕੋਸ਼ਿਸ਼ ਕੀਤੀ ਕੋਈ ਧਨਾੜ ਬੰਦਿਆਂ ਨੇ, ਜਦੋਂ ਉਹਨੇ ਜਵਾਬ ਦਿੱਤਾ ਸੰਬੰਧ ਬਣਾਉਣ ਤੋਂ, ਅਤੇ ਕੱਲ੍ਹ ਰਾਤ ਉਹਦੇ ਘਰ ਵਾਲੇ ਨੂੰ ਚੁੱਕ ਕੇ ਉਹਨਾਂ ਨੇ ਛੱਪੜ 'ਚ ਸੁੱਟਤਾ, ਬੱਚੇ ਨੂੰ ਮਾਰਿਆ ਕੁੱਟਿਆ ਅਤੇ ਘੜੀਸ ਕੇ ਲੈ ਗਏ ਔਰਤ ਨੂੰ ਰੇਪ ਕਰਨ ਵਾਸਤੇ, ਉਸ ਸੰਬੰਧ ਦੇ ਵਿੱਚ ਜਾ ਰਿਹਾ ਬਾਈ ਜੀ। ਹਰਪ੍ਰੀਤ ਬਾਈ ਜੀ ਕਹਿ ਰਹੇ ਹੁਕਮੇ ਅੰਦਰ ਸਭ ਕੋ ਬਾਹਰ, ਬਿਲਕੁਲ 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 ਜੀ, ਬਾਹਰ ਹੁਕਮ ਨਾ ਕੋਈ। ਕੱਲ੍ਹ ਕਿਸੇ ਨਾਲ ਚਰਚਾ ਕਰੀ ਜਾਂਦਾ ਸੀ, ਮੈਂ ਕਿਹਾ ਯਾਰ ਕਿੰਨੇ ਹਾਲਾਤ ਪੰਜਾਬ ਦੀ ਆਪਾਂ ਗੱਲ ਕਰੀ ਜਾਂਦੇ ਹਾਂ, ਅਤੇ ਉਹ ਭਾਅ ਜੀ ਬਲਵਿੰਦਰ ਸਿੰਘ ਪੜੈਨ ਬੈਠੇ ਸੀਗੇ ਪਹਿਰੇਦਾਰ ਵਾਲੇ, ਅਤੇ ਉਹਨਾਂ ਨੇ ਕਿਹਾ ਕਿ
ਬਾਣੀ ਜੋ ਲਿਖਿਆ ਜੋ ਬਰਮੰਡੇ ਸੋਈ ਪਿੰਡੇ, ਜੋ ਅਸੀਂ ਬਾਹਰ ਖਰਾਬ ਕਰ ਰਹੇ ਹਾਂ ਸਾਡੇ ਸਰੀਰ ਵੀ ਉਸੇ ਤਰ੍ਹਾਂ ਹੀ ਖਰਾਬ ਹੋ ਰਹੇ ਆ। ਕੈਂਸਰ ਦੀ ਗੱਲ ਕਰੀ ਜਾਂਦੇ ਸੀ ਅਸੀਂ ਕਿ ਬਿਮਾਰੀਆਂ ਕਿੰਨੀਆਂ ਫੈਲ ਗਈਆਂ ਬਾਈ ਜੀ, ਕੀ ਇਲਾਜ ਹੈ। ਐਂਡ ਹੀ ਸੈਡ ਕਿ ਬਾਈ ਜੀ ਕਿਉਂਕਿ ਅਸੀਂ ਬਾਹਰ ਸਾਰਾ ਕੁਛ ਖਰਾਬ ਕਰ ਲਿਆ, ਕਾਦਰ ਨਾਲ ਕੁਦਰਤ ਨਾਲ ਛੇੜਖਾਨੀ ਕਰ ਲਈ, ਅਤੇ ਇਸ ਕਰਕੇ ਸਾਡੇ ਅੰਦਰ ਵੀ ਜੋ ਬਰਮੰਡੇ ਸੋਈ ਪਿੰਡੇ, ਜੋ ਬਾਹਰ ਹੈ ਉਹੀ ਅੰਦਰ ਹੈ ਜੀ ਸਾਡੇ। ਬਾਹਰ ਖਰਾਬ ਕਰ ਲਿਆ ਤਾਂ ਸਾਡਾ ਅੰਦਰ ਵੀ ਖਰਾਬ ਹੋ ਗਿਆ। ਬੂਟਾ ਬਾਈ ਜੀ ਜਦੋਂ ਹੀ ਪਹੁੰਚਦਾ ਜੀ ਤੁਹਾਨੂੰ ਕਾਲ ਕਰ ਲੈਂਦਾ ਜੀ। ਦਵਿੰਦਰ ਭਾਅ ਜੀ ਜਦੋਂ ਮਰਜ਼ੀ ਆਓ ਜੀ, ਮੈਂ ਆਫਿਸ ਹੀ ਹੁੰਦਾ ਮੋਸਟ ਆਫ ਦਾ ਟਾਈਮਸ। ਪਹਿਲਾਂ ਤੁਹਾਡੇ ਦਰਸ਼ਨ ਕਰ ਲਏ ਦੇ, ਮੇਰੇ ਖਿਆਲ ਤੁਸੀਂ ਹੁਣ ਆਫਿਸ ਦਿਖੇ ਨਹੀਂ ਮੈਨੂੰ, ਬਹੁਤ ਦਿਨ ਹੋ ਗਏ। ਸ਼ੁਭਮ ਗਰਗ ਪੰਜਾਬ ਭਵਨ ਚੇਤੇ ਕਰ ਰਿਹਾ, ਠੀਕ ਹੈ ਸ਼ੁਭਮ, ਠੀਕ ਹੈ। ਮੈਂ ਅੱਛਾ ਤੇਰੇ ਯਾਦ ਹੈ ਸ਼ੁਭਮ, ਉਦੋਂ ਇੱਕ ਉਹਨਾਂ ਦਿਨਾਂ ਦੇ ਵਿੱਚ ਇੱਕ ਬੰਦਾ ਪੰਜਾਬ ਭਵਨ ਦੇ ਬਾਹਰ ਜਿਹੜਾ ਟਾਵਰ ਸੀਗਾ ਉਹਦੇ 'ਤੇ ਚੜ੍ਹ ਗਿਆ ਸੀਗਾ ਔਰ ਉਹਨੇ ਧਰਨਾ ਦਿੱਤਾ ਸੀਗਾ। ਮੇਰੇ ਖਿਆਲ 2-3 ਸਾਲ ਹੋ ਗਏ ਹੋਣੇ ਇਸ ਗੱਲ ਨੂੰ। ਗੁਰਪ੍ਰੀਤ ਬਰਾੜ ਸਾਹਿਬ ਸਤਿ ਸ਼੍ਰੀ ਅਕਾਲ ਬਾਈ ਜੀ, ਬਹੁਤ ਬਹੁਤ ਪਿਆਰ। ਪਰਵਿੰਦਰ ਬਾਈ ਜੀ ਸਤਿ ਸ਼੍ਰੀ ਅਕਾਲ ਜੀ। ਹਰਪਿੰਦਰ ਜ਼ਰੂਰ ਆਊਂਗਾ ਯਾਰ, ਮੈਂ ਨਾ ਇਨਫੈਕਟ 2-3 ਬਾਈ ਤੇਰੀਆਂ ਦੇਖੀਆਂ ਸਟੋਰੀਜ਼ ਔਰ ਬਹੁਤ ਵਧੀਆ ਲੱਗ ਰਿਹਾ ਮੈਨੂੰ ਯਾਰ। ਪੰਜਾਬ 'ਚ ਸਪੋਰਟਸ ਜਰਨਲਿਸਟ ਰਹਿ ਹੀ ਨਹੀਂ ਗਏ ਸੀ ਔਰ ਤੂੰ ਇਸ ਲੈਗੇਸੀ ਨੂੰ ਅੱਗੇ ਲੈ ਕੇ ਜਾ ਰਿਹਾ, ਮੈਨੂੰ ਬਹੁਤ ਖੁਸ਼ੀ ਹੁੰਦੀ ਹੈ ਬਾਈ, ਬਹੁਤ ਖੁਸ਼ੀ। ਜਗਰੂਪ ਜਰਖੜ ਸਾਹਿਬ ਨੇ ਬਹੁਤ ਇਸ ਫੀਲਡ ਦੇ ਵਿੱਚ ਸਾਨੂੰ ਰਾਹ ਦਿਖਾਇਆ ਕਿ ਅਸੀਂ ਕਿਵੇਂ ਕੰਮ ਕਰਨਾ, ਸੋ ਬਹੁਤ ਵਧੀਆ ਗੱਲ ਹੈ ਵੀਰੇ। ਫਤਿਹ CCTV ਵਾਲੇ ਗੋਲਡੀ ਅਰਨੇਜਾ ਜੀ, ਪੰਜਾਬ ਦੇ ਹਾਲਾਤ ਬਿਹਾਰ UP ਤੋਂ ਵੀ ਖਰਾਬ ਹੈ, ਐਵੇਂ ਨਾ ਬਾਈ ਯਾਰ ਨਿੰਦੀ ਜਾਇਆ ਕਰੋ, ਕਿਹੜੇ ਖਰਾਬ ਹੈ ਹਾਲਾਤ ਦੱਸੋ। ਪ੍ਰੋਬਲਮਸ ਤਾਂ ਹਰ ਥਾਂ ਹੀ ਹੁੰਦੀਆਂ ਯਾਰ, ਲੜੀਏ ਆਪਾਂ ਪ੍ਰੋਬਲਮਸ ਦੇ ਨਾਲ। ਪ੍ਰੋਬਲਮਸ ਪਹਿਲਾਂ ਵੀ ਸੀ ਹੁਣ ਵੀ ਪ੍ਰੋਬਲਮਸ ਹੈ, ਖਰਾਬ ਵਾਲੀ ਐਵੇਂ ਨਾ ਨਿੰਦਿਆ ਕਰੋ ਯਾਰ ਵੀ। ਪੰਜਾਬ ਬਿਹਾਰ UP ਤੋਂ ਕਿੱਥੇ ਖਰਾਬ ਹੈ ਹਾਲਾਤ, ਬਿਹਾਰ UP ਦੇ ਵਿੱਚ ਹੋਰ ਤਰ੍ਹਾਂ ਦੇ ਹਾਲਾਤ ਹੈ, ਅਸੀਂ ਪੰਜਾਬੀ ਹੋਰ ਤਰ੍ਹਾਂ ਦੇ ਹਾਲਾਤਾਂ ਨਾਲ ਜੂਝ ਰਹੇ ਹਾਂ। ਬੋਬੀ ਬਾਈ ਘੱਗਰ ਦੇ ਯਾਰ ਹਾਲਾਤ ਕੋਈ ਬਹੁਤੇ ਅੱਛੇ ਨਹੀਂ, ਮੇਰੀ ਕੋਸ਼ਿਸ਼ ਹੈ ਮੈਂ ਉੱਧਰ ਜਾ ਕੇ ਦੇਖ ਕੇ ਆਵਾਂ। ਕੱਲ੍ਹ ਸਾਡੇ ਮੰਤਰੀ ਦਾ ਬਿਆਨ ਪਤਾ ਕੀ ਸੀ, ਸਾਡੇ ਕੋਲ ਫੰਡ ਹੈ ਨਹੀਂ ਅਜੇ ਘੱਗਰ ਠੀਕ ਕਰਨ ਨੂੰ, ਕੀ ਕਰੋਗੇ ਤੁਸੀਂ ਇਹਨਾਂ ਦਾ ਹਾਲ ਦੱਸੋ। ਫਿਰੋਜ਼ਪੁਰ ਦੇ ਵਿੱਚ ਬੜੀ ਕੋਈ ਘਟਨਾ ਹੋਈ ਹੈ, ਮੈਂ ਹਾਲੇ ਇਨਫੋਰਮੇਸ਼ਨ ਲੈ ਰਿਹਾ ਬਾਈ। ਲਗਭਗ 6 ਸਾਲ ਦੇ ਬੱਚੇ ਦਾ ਗੈਂਗ ਰੇਪ ਕਰਕੇ ਉਹਨੂੰ ਮਾਰ ਕੇ ਸਿੱਟ ਗਏ ਹੈ ਔਰ 2 ਤਰੀਕ ਦੀ ਘਟਨਾ ਸੀ, 18 ਦਿਨ ਹੋ ਗਏ, ਪਰਿਵਾਰ ਜਿਹੜਾ ਉਹ ਥਾਣੇ ਦੇ ਗੇੜੇ ਕੱਢ ਰਿਹਾ, ਪਰਚਾ ਵੀ ਨਹੀਂ ਦਰਜ ਹੋਇਆ। ਆਲਮੋਸਟ 18 ਦਿਨ ਹੋ ਗਏ ਜੀ ਇਸ ਘਟਨਾ ਨੂੰ, ਉਹਦੇ ਫੈਕਟਸ ਮੈਂ ਕੋਸ਼ਿਸ਼ ਕਰ ਰਿਹਾ ਔਰ ਬੜੀ ਦਿਲ ਨੂੰ ਬਲੁੰਦਰਨ ਵਾਲੀ ਗੱਲ ਹੈ। ਪਰਮਜੀਤ ਸਿੰਘ ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਹੈ, ਬੜੇ ਵਧੀਆ ਜਰਨਲਿਸਟ ਪਰਮਜੀਤ, ਥੈਂਕ ਯੂ। ਹਰਪ੍ਰੀਤ ਭਾਅ ਜੀ ਮੋਗੇ ਦੀ ਜਰਖੇਸ ਧਰਤੀ 'ਤੇ ਮੀਂਹ, ਮੁਸਲਾਧਾਰ ਮੀਂਹ। ਗੋਲਡੀ ਬਾਈ ਜੀ ਕੋਈ ਗੱਲ ਨਹੀਂ, ਸਮਾਜ ਨੂੰ ਟ੍ਰਾਂਸਫੋਰਮੇਸ਼ਨ ਪੀਰੀਅਡ ਹੁੰਦਾ ਸਮਾਜ ਦੇ ਵਿੱਚ, ਸਮਾਜ ਬਦਲਦਾ ਹੈ ਨਾ। 90s ਦੇ ਦੌਰ 'ਚ ਸਾਡੀ ਟ੍ਰਾਂਸਫੋਰਮੇਸ਼ਨ ਹੋਈ ਪੰਜਾਬ ਦੀ, ਹੁਣ ਅਸੀਂ ਬੜੀ ਜਲਦੀ, ਜਿਵੇਂ ਪਹਿਲਾਂ ਲਗਭਗ 70-80 ਸਾਲ ਲੱਗੇ ਦੌਰ ਬਦਲਣ 'ਤੇ, ਹੁਣ ਬੜੀ ਰੈਪਿਡਲੀ ਦੌਰ ਬਦਲ ਰਿਹਾ ਵੀ, ਜਿਵੇਂ ਪਹਿਲਾਂ 70-80 ਸਾਲਾਂ ਬਾਅਦ ਫਿਰ 90 ਦੇ ਦੌਰ 'ਚ ਕ੍ਰਾਂਤੀ ਆਈ, ਚੰਗੀ ਜਾਂ ਮਾੜੀ
ਫਿਰ 2010 ਤੱਕ ਸਟੇਬਲ ਜਿਹਾ ਰਿਹਾ, 10 ਤੋਂ ਬਾਅਦ ਹੁਣ ਫਿਰ ਕੰਮ ਗਾਹ ਨੂੰ ਤੁਰਿਆ 15-15 ਤੱਕ। 2014-15 ਤੋਂ ਬਾਅਦ ਆਪਾਂ ਜਿਹੜੇ ਪਿਛਲੇ 4 ਸਾਲ ਮੈਨੂੰ ਲੱਗਦਾ ਦੇਖੇ ਨਾ, ਇਹਦੀ ਇਹ ਸਮਾਜ ਦੇ ਵਿੱਚ ਬੜੇ ਤਰ੍ਹਾਂ ਦੀ ਟਰਾਂਸਫੋਰਮੇਸ਼ਨ ਹੋ ਰਹੀ ਹੈ। ਬਹੁਤ ਸਾਰੀ ਰੈਸਟਲੈਸ ਹੋ ਰਹੇ ਹਾਂ ਅਸੀਂ, ਬਹੁਤ ਸਾਰੀਆਂ ਚੀਜ਼ਾਂ ਹੈ। ਸੋ ਇਹ ਨਿੰਦੋ ਨਾ ਵੀ ਬਿਹਾਰ ਤੋਂ ਮਾੜਾ, ਯੂਪੀ ਤੋਂ ਮਾੜਾ, ਫਲਾਨੇ ਤੋਂ ਮਾੜਾ, ਬਸ ਆਪਾਂ ਕੰਟਰੀਬਿਊਟ ਕਰ ਦਈਏ ਠੀਕ ਕਰਨ 'ਚ, ਜੋ ਜੋ ਜਿੰਨਾ ਜਿੰਨਾ ਕਰ ਸਕਦੇ ਹਾਂ ਅਤੇ ਸਭ ਕੁਛ ਠੀਕ ਹੈ ਜੀ। ਮਾੜਾ ਚੰਗਾ ਕੀ ਹੁੰਦਾ ਮੈਨੂੰ ਤਾਂ ਸਮਝ ਨਹੀਂ ਆਉਂਦੀ ਮਾੜਾ। ਤੁਸੀਂ ਮੇਰੇ ਖਿਆਲ ਨਾਲ ਪਾਰਟੀਬਾਜ਼ੀ 'ਚ ਜ਼ਿਆਦਾ ਪੈ ਜਾਂਦੇ ਹੋ। ਮਿੰਟਾ ਬਾਈ ਕਹਿ ਰਹੇ ਜੀ, ਭਾਅ ਜੀ ਜਿਹੜੇ ਪਿੰਡਾਂ ਵਾਲੇ ਬੋਰ ਰਾਹੀਂ ਪਾਣੀ ਥੱਲੇ ਸੁੱਟ ਰਹੇ, ਖੇਤਾਂ ਵਾਲਾ ਦਵਾਈਆਂ ਮਿਲ ਗਈਆਂ, ਉੱਥੇ ਮੌਕੇ 'ਤੇ ਜਾ ਕੇ ਉਹਨਾਂ ਨਾਲ ਗੱਲਬਾਤ ਅਤੇ ਲਾਈਵ ਬਣਾਓ ਕਿ ਸਭ ਸਹੀ ਹੈ ਜਾਂ ਨੁਕਸਾਨ ਕਰ ਰਿਹਾ। ਬਾਈ ਜੀ ਦੱਸਿਆ ਕਰੋ ਯਾਰ, ਮੈਂ 2-3 ਜਗ੍ਹਾ 'ਤੇ ਮੈਨੂੰ ਫੋਨ ਆਏ, ਮੈਂ ਗਿਆ ਵੀ ਫਲਾਨੇ ਫੈਕਟਰੀ ਵਾਲੇ ਕਰ ਰਹੇ ਆ, ਫਲਾਨੀ ਫੈਕਟਰੀ ਵਾਲੇ ਕਰ ਰਹੇ ਆ, ਆਪਾਂ ਹਾਂਜੀ ਪੁੱਲ ਚੜ੍ਹਨਾ ਹੈ ਬਾਈ ਜੀ। ਅਤੇ ਉਹ ਜਦੋਂ ਉੱਥੇ ਜਾਈਦਾ ਤਾਂ ਫਿਰ ਪਿੰਡ ਵਾਲੇ ਸਾਥ ਨਹੀਂ ਦਿੰਦੇ, ਕੋਈ ਨੇੜੇ ਨਹੀਂ ਆਉਂਦਾ, ਤਾਂ ਫੈਕਟਰੀਆਂ ਦੇ ਅੰਦਰ ਬੋਰ ਕੀਤੇ ਹੋਏ ਆ। ਹੁਣ ਉੱਥੇ ਜਾਣਾ ਮੈਨੂੰ, ਜੇ ਤੁਹਾਨੂੰ ਕੋਈ ਹੈ ਨਿਗਾਹ 'ਚ ਮੈਨੂੰ ਦੱਸੋ। ਇਹੀ ਸਭ ਤੋਂ ਵੱਡਾ ਨੁਕਸਾਨ ਜਿਹੜਾ ਨੇਚਰ ਦਾ ਇਹ ਅਸੀਂ ਕਰ ਰਹੇ ਹਾਂ। ਮੈਨੂੰ ਇਹ ਵੀ ਪਤਾ ਲੱਗਿਆ ਲੁਧਿਆਣੇ 'ਚ ਡਾਇੰਗ ਯੂਨਿਟ ਵਾਲੇ ਵੀ ਕਈ ਇਹ ਕੰਮ ਕਰਦੇ ਆ ਕਿ ਉਹ ਬੋਰ ਕਰਕੇ ਪਾਣੀ ਵਿੱਚ ਸਿੱਟੀ ਜਾਂਦੇ ਆ ਬਿਨਾਂ ਟ੍ਰੀਟ ਕੀਤੇ ਬਿਨਾਂ। ਅਤੇ ਦੱਸਿਓ ਬਾਈ ਜੀ ਨਿਗਾਹ 'ਚ ਹੋਏ, ਕੋਸ਼ਿਸ਼ ਕਰਾਂਗੇ ਮੈਂ ਜਿੰਨਾ ਕਰ ਸਕਦਾ ਜ਼ਰੂਰ ਕਰੂੰਗਾ। ਗਗਨ ਮੇਰਾ ਭਰਾ ਕਹਿ ਰਿਹਾ ਆ ਜਾਓ ਮਲੋਟ ਆ ਜਾਓ, ਕੱਲ੍ਹ ਸੰਡੇ ਮੈਚ ਲਾਉਣੇ ਆ ਡਿੱਗੀਆਂ 'ਚ। ਬਾਈ ਜੀ ਮੈਂ ਤਾਂ ਬਾਹਲਾ ਤਰਸਦਾ ਯਾਰ ਕ੍ਰਿਕਟ। ਮੈਂ ਨਾ ਕੱਲ੍ਹ ਕਿਸੇ ਨੂੰ ਗਗਨ ਮੇਰੇ ਇੱਥੇ ਕਹੀ ਜਾਂਦਾ ਸੀ ਦਫ਼ਤਰ 'ਚ, ਮੈਂ ਕਿਹਾ ਯਾਰ ਹੁਣ ਗਲੀਆਂ 'ਚ ਜਵਾਕ ਕ੍ਰਿਕਟ ਖੇਡਦੇ ਨਹੀਂ ਦਿਸਦੇ। ਅੱਗੇ ਜਦੋਂ ਆਪਾਂ ਕ੍ਰਿਕਟ ਖੇਡਦੇ ਹੁੰਦੇ ਸੀ ਨਾ, ਅਤੇ ਉਦੋਂ ਲੋਕਾਂ ਨੇ ਕਹਿ ਦੇਣਾ ਜਾਂ ਆਪਣੇ ਵੱਡਿਆਂ ਨੇ ਕਹਿ ਦੇਣਾ ਯਾਰ ਵੀ ਆਹ ਹੁਣ ਕ੍ਰਿਕਟ ਖੇਡਣ ਲੱਗ ਗਏ ਜਵਾਕ, ਅੱਗੇ ਕੋਈ ਲੁਕਣ ਮੀਚੀ ਕੋਈ ਫੜਨ ਫੜਾਈ ਖੇਡਦਾ ਸੀ, ਕੋਈ ਪਿੱਠੂ ਖੇਡਦਾ ਸੀਗਾ, ਬਾਂਦਰ ਕਿੱਲਾ ਖੇਡਦਾ ਸੀਗਾ, ਅਤੇ ਹੁਣ ਕਬੱਡੀ ਖੇਡਦੇ, ਹੁਣ ਦੇ ਜਵਾਕ ਕ੍ਰਿਕਟ ਖੇਡਣ ਲੱਗ ਗਏ। ਤੁਸੀਂ ਇਹ ਦੇਖੋ ਵੀ 8-10 ਸਾਲਾਂ 'ਚ ਹੀ ਗੇਮ ਖਤਮ ਹੋ ਗਈ। ਜਿਵੇਂ ਪਾਗਲ ਹੋ ਜਾਣਾ ਗੇਮ ਪਿੱਛੇ, ਸਾਰੀ ਰਾਤ ਨੀਂਦ ਨਾ ਆਉਣੀ ਵੀ ਸਵੇਰੇ ਮੈਚ ਖੇਡਣ ਜਾਣਾ, ਜੇ ਹਾਰ ਜਾਣਾ ਹਫ਼ਤਾ ਐਂ ਟੱਪਣਾ ਵੀ ਜਿਹੜਾ ਐਤਵਾਰ ਮੈਚ ਲਾਉਂਦੇ ਸੀਗੇ ਵੀ ਆਪਣਾ ਅਬੋਹਰ ਨਾਲ ਮੈਚ ਹੁੰਦਾ ਸੀਗਾ ਮਲੋਟ ਵਾਲਿਆਂ ਦਾ, ਪੂਰਾ ਐਂ ਹੋਣਾ ਵੀ ਹੁਣ ਅਬੋਹਰ ਵਾਲਿਆਂ ਨੂੰ ਹਰਾ ਕੇ ਭੇਜਣਾ, ਟੀਮ ਤਕੜੀ ਹੁੰਦੀ ਸੀ ਉਹਨਾਂ ਦੀ। ਪਰ ਹੁਣ ਮੈਂ ਦੇਖਿਆ ਗਲੀਆਂ 'ਚ ਨਹੀਂ ਖੇਡਦੇ ਬਾਈ, ਗਲੀ 'ਚ ਕ੍ਰਿਕਟ ਬੰਦ ਹੋ ਗਈ, ਜਵਾਕ ਮੋਬਾਈਲ ਦੇ ਉੱਤੇ ਪਬਜੀ ਪੁਬਜੀ ਉਹ ਸਭ ਹੀ ਚੱਲ ਪਿਆ। KS 44 ਸਾਹਿਬ, ਪੱਗਾਂ ਦੇ ਬਣਨ ਫਾਹੇ ਚੁੰਨੀਆਂ ਰੋਜ਼ ਸਿਰਾਂ ਤੋਂ ਲੱਥਣ, ਧੀਆਂ ਨੂੰ ਘਰੀ ਮਾਪੇ ਕਿਹੜੇ ਭੋਰਾ ਪਾ ਕੇ ਰੱਖਣ, ਭੋਰੇ ਪਾ ਕੇ ਰੱਖਣ। ਬਹੁਤ ਠੀਕ ਲਿਖਿਆ ਭਾਅ ਜੀ ਤੁਸੀਂ, ਪਰ ਕੋਈ ਨਹੀਂ, ਆਸ਼ਾਵਾਦੀ ਬਣੀਏ ਯਾਰ ਆਪਾਂ। ਸੋਚ ਬਦਲਣ ਲੱਗੀ ਹੈ ਹੁਣ ਕੁਦਰਤ ਹੀ ਰੱਬ, ਗੁਰੂ ਗ੍ਰੰਥ ਸਾਹਿਬ ਜੀ ਕੁਦਰਤ ਨੂੰ ਹੀ ਰੱਬ ਕਹਿੰਦੇ ਨੇ। ਬਾਈ ਜੀ ਬਿਲਕੁਲ ਹਰਵੀਰ ਸਿੰਘ, ਕੁਦਰਤ ਹੀ ਰੱਬ ਹੈ, ਇੱਥੋਂ ਜੀ ਆਪਾਂ ਬੋਲਦੇ, ਕੁਦਰਤ ਹੀ ਰੱਬ ਹੈ ਮੇਰਾ ਵੀਰ। ਮੈਂ ਸਿਰਫ ਬਾਲੜੀਆਂ ਨਾਲ ਹੋ ਰਿਹਾ ਸਿਰਫ ਇਹ ਗੱਲ ਕੀਤੀ ਹੈ, ਬਹੁਤ ਗਲਤ ਹੈ ਜੇ ਜੋ ਜਿੰਨਾ ਵੀ ਹੋ ਰਿਹਾ। ਗੋਲਡੀ ਵੀਰ ਰੇਨ ਮੋਗੇ ਹੋ ਰਹੀ ਹੈ ਜੀ, ਬਾਈ ਜੀ ਮੈਂ ਕਿਹਾ ਸਰਕਾਰ ਨੂੰ ਨਿੰਦਣ ਦੀ ਨਹੀਂ, ਕਿ ਤੁਸੀਂ ਇੱਧਰ ਉੱਧਰ ਸਮਝ ਰਹੇ ਹੋ, ਤੁਸੀਂ ਭਰਾ ਹੋ ਮੇਰੇ, ਤੁਹਾਡੇ ਨਾਲ ਸ਼ੇਅਰ ਕਰਦਾ, ਬਾਕੀ ਸਲੂਟ ਹੈ ਦਿਲ। ਥੈਂਕ ਯੂ ਬਾਈ ਜੀ, ਥੈਂਕ ਯੂ ਜੀ। ਹਰਬੀਰ ਬਾਈ ਕਹਿ ਰਿਹਾ ਡਿੱਗੀਆਂ 'ਚ ਪਾਣੀ ਖੜਾ। ਜਿੱਥੇ ਆਪਾਂ ਜਿੱਥੇ ਜਿੱਥੇ ਖੇਡਦੇ ਰਹੇ ਹਾਂ ਨਾ, ਉੱਥੇ ਉੱਥੇ ਜਾਂ ਤਾਂ ਪਲਾਟ ਕੱਟੇ ਗਏ, ਪਹਿਲਾਂ ਇੱਕ ਅਮਰ ਦੀ ਪਿੱਚ ਹੁੰਦੀ ਸੀ ਉੱਥੇ ਪਲਾਟ ਕੱਟੇ ਗਏ, ਫਿਰ DCM ਖੇਡਦੇ ਸੀ ਪਲਾਟ ਕੱਟੇ ਗਏ, ਫਿਰ ਸੱਚੇ ਸੌਦਾ ਰੋਡ 'ਤੇ ਖੇਡਦੇ ਰਹੇ ਕ੍ਰਿਕਟ, ਉੱਥੇ ਪਲਾਟ ਕੱਟੇ ਗਏ, ਫਿਰ ਆ ਡਿੱਗੀਆਂ 'ਚ ਆਏ, ਹੁਣ ਡਿੱਗੀਆਂ 'ਚ ਪਾਣੀ ਭਰ ਗਿਆ ਹੈ ਨਾ, ਥਾਂ ਨਹੀਂ ਰਹਿ ਗਈ ਗਲੀ 'ਚ, ਹੁਣ ਉਹ ਆਂਢ ਗੁਆਂਢ ਚੰਗਾ ਨਹੀਂ ਲੱਗਦਾ ਹੁਣ। ਬਾਈ ਰਾਜਨ ਮੇਰਾ ਵੀਰ ਕੈਨੇਡਾ ਤੋਂ, ਆਪਾਂ ਨਾ ਜੀ ਅੱਗੋਂ ਲੈਫਟ ਲੈਣਾ ਮੇਰੇ ਖਿਆਲ, ਹਾਂ ਅੱਗੇ ਜਾਣਾ। ਮਿੰਟਾ ਜੀ ਕਹਿ ਰਿਹਾ ਨਹੀਂ, ਮੈਂ ਕੱਲ੍ਹ ਪਰਸੋਂ ਦੀਆਂ ਵੀਡੀਓ ਦੇਖ ਰਿਹਾ, ਅੱਜ ਕਿਸੇ ਵੀਰ ਨੇ ਵੀਡੀਓ ਬਣਾਈ ਕਿ ਇਹ ਸਭ ਗਲਤ ਹੋ ਰਿਹਾ ਹੈ, ਤਾਂ ਕਿਹਾ ਕਿ ਤੁਸੀਂ ਲੋਕਾਂ ਨੂੰ ਸਹੀ ਗਲਤ ਬਾਰੇ ਚਾਨਣਾ ਪਾਓ ਕਿ ਮੀਡੀਆ ਇੱਕ ਵਧੀਆ ਨਹੀਂ। ਬਾਈ ਜੀ ਮੇਰੀ ਕੋਸ਼ਿਸ਼ ਹੈ, ਮੈਨੂੰ ਪਤਾ ਲੱਗਿਆ ਵੀ ਫਲਾਨੀ ਜਗ੍ਹਾ 'ਤੇ ਹੋ ਰਿਹਾ, ਆਪਾਂ ਜ਼ਰੂਰ ਕਰਾਂਗੇ ਜੀ, ਜੇ ਕੋਈ ਫੈਕਟਰੀਆਂ ਵਾਲੇ ਇਸ ਤਰ੍ਹਾਂ ਪਾ ਰਹੇ ਆ, ਬਟ ਇਹ ਰਲੇ ਆ ਸਾਰੇ ਵਿੱਚ, ਪੋਲਿਊਸ਼ਨ ਡਿਪਾਰਟਮੈਂਟ ਰਲਿਆ ਵਿੱਚ, ਉੱਤੇ ਹਫ਼ਤੇ ਮਹੀਨੇ ਪਹੁੰਚੀ ਜਾਂਦੇ ਇਹਨਾਂ ਨੂੰ, ਸਰਕਾਰਾਂ ਕਿਹੜਾ ਅੰਨੀਆਂ ਬਾਈ ਜੀ, ਤੁਹਾਨੂੰ ਤਾਂ ਮੈਨੂੰ ਦਿਸ ਜਾਂਦਾ
ਕੰਧ ਤੇ ਲਿਖਿਆ। ਆ ਨਸ਼ੇ ਦੀ ਗੱਲ ਹੀ ਕਰ ਲਓ, ਮੈਨੂੰ 3 ਦਿਨ ਹੋ ਗਏ ਲਗਾਤਾਰ ਰੋਜ਼ ਨਸ਼ੇ ਦੇ ਉੱਤੇ ਗੱਲਬਾਤ ਕਰਦੇ ਹਾਂ। ਇੱਕ ਪੁਲਿਸ ਵਾਲਿਆਂ ਨੂੰ ਤੇ ਇੱਕ ਸਰਕਾਰ ਦੇ ਮੰਤਰੀਆਂ ਮੁੰਤਰੀਆਂ ਨੂੰ ਨਹੀਂ ਦਿਸਦਾ ਵੀ ਕਿੱਥੇ ਡਰੱਗ ਵਿਕੀ ਜਾਂਦਾ ਕਿੱਥੇ ਨਹੀਂ ਹੈ। ਬਾਕੀ ਸਾਰਿਆਂ ਨੂੰ ਪਤਾ, ਕਿਸੇ ਮਹੱਲੇ ਕਿਸੇ ਜਗ੍ਹਾ 'ਤੇ ਚਲੇ ਜਾਓ, ਨਸ਼ਾ ਹੀ ਨਸ਼ਾ ਵਿਕ ਰਿਹਾ ਬਾਈ ਜੀ ਹਰ ਪਾਸੇ। ਚਿੱਟਾ ਤਾਂ ਇੰਨਾ ਕੰਮ, ਕੱਲ੍ਹ ਨਾ ਮੈਂ ਇੱਕ ਮੁੰਡਾ ਮੈਨੂੰ ਮਿਲਿਆ ਬਦੋਵਾਲ ਪਿੰਡ ਦਾ ਪਾਲੀ, ਗੁਰਸਿੱਖ ਮੁੰਡਾ ਸੀ, ਅੰਮ੍ਰਿਤਪਾਨ ਕੀਤਾ ਸੀਗਾ ਔਰ ਅੰਮ੍ਰਿਤ ਛੱਡਤਾ ਉਹਨੇ ਔਰ ਉਹ ਚਿੱਟਾ ਲਾਉਣ ਲੱਗ ਗਿਆ। ਅਤੇ ਮੈਂ ਉਹਦੇ ਨਾਲ ਮੁੰਡੇ ਨਾਲ ਗੱਲ ਕਰ ਰਿਹਾ ਸੀਗਾ ਕਿ ਪਾਲੀ ਚਿੱਟਾ ਫਿਰ ਕਿੰਨਾ ਕੁ ਮਿਲਣਾ ਕਿੰਨਾ ਕੁ ਔਖਾ ਹੈ। ਉਹ ਕਹਿੰਦਾ ਬਦੋਵਾਲ ਲੁਧਿਆਣੇ ਦੇ ਨਾਲ ਹੀ ਹੈ ਬਿਲਕੁਲ। ਉਹ ਕਹਿੰਦਾ ਬਾਈ ਜੀ ਔਖਾ, ਪਿੰਡ ਦੇ ਹੀ 5-6 ਬੰਦੇ ਜਿਹੜੇ ਵੇਚਦੇ ਆ, ਜਦੋਂ ਮਰਜ਼ੀ ਅਵੇਲੇਬਿਲਟੀ ਹੈ ਫੋਨ ਕਰੋ ਅਤੇ ਲੈ ਲਓ ਜਾ ਕੇ, ਅਤੇ ਪੂਰੇ ਪਿੰਡ ਨੂੰ ਪਤਾ ਵੀ ਉਹ ਵੇਚਦੇ ਹੈ, ਪਰ ਪੂਰੇ ਪਿੰਡ 'ਚੋਂ ਕਿਸੇ ਦੀ ਇੰਨੀ ਹਿੰਮਤ ਨਹੀਂ। ਉਹ ਕਹਿੰਦਾ ਕਿ ਕੋਈ ਇੱਕ ਬੰਦਾ ਇੰਨੀ ਜ਼ੁਰਤ ਨਹੀਂ ਹੈ ਕਿਸੇ ਦੀ ਵੀ ਉਹਨਾਂ ਨੂੰ ਜਾ ਕੇ ਕਹਿ ਸਕੇ ਵੀ ਤੁਸੀਂ ਨਾ ਵੇਚੋ ਜਾਂ ਉਹਨਾਂ 'ਤੇ ਕੋਈ ਐਕਸ਼ਨ ਹੋਵੇ। ਉਹ ਪਿੰਡ ਦਾ ਸਰਪੰਚ ਨੇ ਫੜਾਏ 2 ਬੰਦੇ, ਉਹ ਸ਼ਾਮ ਨੂੰ ਬਾਹਰ ਸੀਗੇ। ਸੋ ਪਤਾ ਨਹੀਂ, ਵਿਲ ਪਾਰ ਨਹੀਂ ਹੈਗੀ ਬਾਈ ਜੀ, ਗੱਲਾਂ ਨੇ ਪੁਲਿਸ ਦੀ, ਵਿਲ ਪਾਰ ਨਹੀਂ ਹੈ ਬਿਲਕੁਲ ਵੀ, ਵਿਲ ਪਾਰ ਨਹੀਂ ਹੈ ਕਿ ਨਸ਼ਾ ਰੋਕਿਆ ਜਾਵੇ। ਪੰਜਾਬ ਦੇ ਪਾਣੀਆਂ ਨੂੰ ਬਚਾਓ, ਹਮਲਾ ਮਾਰੋ ਵੀਰੇ, ਲੋਕ ਲਹਿਰ ਚੱਲਣੀ ਚਾਹੀਦੀ ਹੈ, ਆਪਾਂ ਹੀ ਚਲਾਉਣੀ ਹੈ ਵੀਰੇ ਲੋਕ ਲਹਿਰ। ਅੱਜ ਇੱਥੇ ਲਿਖਿਆ, ਹੋਰਾਂ ਨੂੰ ਵੀ ਲਿਖੋ, ਮੈਂ ਵੀ ਗੱਲ ਕਰੂੰਗਾ, ਐਂ ਲੋਕ ਲਹਿਰ ਹੋਊਗੀ। ਪਿਛਲੇ ਸਾਲ ਚਿੱਟੇ ਦੇ ਖਿਲਾਫ ਕਾਲਾ ਹਫ਼ਤਾ ਮਨਾਇਆ, ਉਹ ਹਫ਼ਤਾ ਹਫ਼ਤਾ ਹੀ ਬਣ ਕੇ ਰਹਿ ਗਿਆ ਬਾਈ, ਨਾ ਤਾਂ ਉਹ ਜਿਹੜੇ ਮਨਾਉਣ ਵਾਲੇ ਸੀਗੇ। ਹਾਲਾਂਕਿ ਪਾਲੀ ਭੁਪਿੰਦਰ ਹੋਣਾ ਨਾਲ ਇੱਕ ਵਾਰੀ ਮੇਰੀ ਚਰਚਾ ਹੋਈ, ਉਹਨਾਂ ਨੇ ਕਹਿਣਾ ਕਿ ਕਿਹਾ ਕਿ ਮੈਂ ਕਿੰਨਾ ਕੁ ਚਿਰ ਇਹਨੂੰ ਅਸੀਂ ਖਿੱਚ ਲਾਂਗੇ, ਇਹਨੂੰ ਲੰਬਾ ਨਹੀਂ ਅਸੀਂ ਖਿੱਚ ਸਕਦੇ, ਇਹਦਾ ਲੋਕਾਂ ਨੇ ਖਿੱਚਣਾ, ਲੋਕਾਂ ਨੇ। ਹਰਪ੍ਰੀਤ ਸਿੰਘ, ਨੋ ਵਨ ਕੈਨ ਫੋਰਸ ਯੂ ਟੂ ਕੰਜ਼ਿਊਮ ਦੈਟ ਕਾਇੰਡ ਆਫ ਟੌਕਸਿਕ ਸਟੱਫ। ਬਾਈ ਜੀ ਇਹ ਹਾਲਾਤ ਬਣ ਜਾਂਦੇ ਆ, ਇਹ ਹੁਣ ਮੈਂ ਤੁਹਾਨੂੰ ਬਹਿਸ ਨਹੀਂ ਕਰਦਾ ਤੁਹਾਡੇ ਨਾਲ ਕਿ ਠੀਕ ਹੈ ਤੁਸੀਂ ਆਪਦੀ ਜਗ੍ਹਾ 'ਤੇ ਵੀ ਕੋਈ ਫੋਰਸ ਨਹੀਂ ਕਰ ਰਿਹਾ, ਪਰ ਹਾਲਾਤ ਬਣ ਜਾਂਦੇ, ਹਾਲਾਤ ਬੰਦੇ ਬਣਾ ਦਿੰਦੇ ਹੁੰਦੇ ਆ, ਜਿਹੜੇ ਵੇਚਣ ਵਾਲੇ ਆ 100 ਤਰ੍ਹਾਂ ਦੇ ਉਹ ਆਪਦੇ ਤਰੀਕੇ ਵਰਤ ਲੈਂਦੇ ਆ, ਉਹਨਾਂ ਤੋਂ ਹੀ ਮਰਵਾ ਦਿੰਦੀ ਆ। ਆਹ ਹੁਣ ਕਿਹੜਾ ਬੋਲੇ, ਮੈਂ ਸਮਝਿਆ ਨਹੀਂ ਵੀਰ ਮੇਰਿਆ। ਸ਼ਿਵਮ ਬਾਈ ਕੀ ਕਹਿ ਰਹੇ ਹੋ ਤੁਸੀਂ, ਮੈਂ ਸਮਝਿਆ ਨਹੀਂ, ਐਕਸਪਲੇਨ ਕਰਿਓ ਬਾਈ ਜੀ ਕੀ ਕਹਿ ਰਹੇ ਹੋ ਥੋੜ੍ਹਾ ਜਿਹਾ। ਚਲੋ ਮੈਨੂੰ ਇਹ ਖੁਸ਼ੀ ਹੈ ਕਿ ਅੱਜ ਜੈਕਬ ਥੋਮਸ, ਜੈਕਬ ਸਾਡੇ ਤੋਂ ਸੀਨੀਅਰ ਹੈ ਪਰ ਸਕੂਲ 'ਚ, ਕੋਨਵੈਂਟ ਸਕੂਲ 'ਚ ਕਈ ਸਾਲ ਤੋਂ, ਮੈਨੂੰ ਲੱਗਦਾ ਜੈਕਬ ਭਾਅ ਜੀ 20 ਸਾਲ ਹੋ ਗਏ ਹੋਣੇ ਤੁਹਾਨੂੰ ਇੱਥੇ ਸੇਵਾ ਕਰਦੇ ਹਾਂ। ਮੈਂ ਉਦੋਂ 7ਵੀਂ 8ਵੀਂ ਪੜ੍ਹਦਾ ਹੁੰਦਾ ਸੀਗਾ, ਰੋਟੀ ਵਾਲਾ ਡੱਬਾ ਲੈ ਕੇ ਬਾਇਓ ਲੈਬ 'ਚ ਮੈਂ ਅਤੇ ਜੈਕਬ ਬਾਈ ਨੇ ਬਹਿ ਜਾਣਾ ਰੋਟੀ ਖਾਣ, ਅਤੇ ਉਦੋਂ ਨਵਾਂ ਨਵਾਂ ਜੈਕਬ ਆਇਆ ਸੀਗਾ। ਬਹੁਤ ਸਾਲ ਹੋ ਗਏ ਹੁਣ ਤੱਕ ਸਕੂਲ 'ਚ। ਚਰਨਜੀਤ ਸਿੰਘ ਦਿਓਲ ਸਾਹਿਬ, ਭਾਅ ਜੀ ਨੰਬਰ ਮੇਰਾ ਜਦੋਂ ਮਰਜ਼ੀ ਜੀ ਅਵੇਲੇਬਲ ਹੈ, ਪੇਜ 'ਤੇ ਵੀ ਪਿਆ, ਮੈਨੂੰ ਜਦੋਂ ਮਰਜ਼ੀ ਕਾਲ ਕਰੋ ਬਾਈ ਜੀ, ਮੈਂ ਤੁਹਾਨੂੰ ਇਨਬੋਕਸ ਕਰ ਦਿੰਦਾ ਜੀ ਹੁਣੇ, ਨੰਬਰ ਦਾ ਕੋਈ ਇਸ਼ੂ ਨਹੀਂ ਭਾਅ ਜੀ। ਮੈਂ ਤਾਂ ਇਹ ਹੁੰਦਾ ਵੀ ਇੰਨੇ ਸਾਰੇ ਮੈਸੇਜ ਆਏ ਹੁੰਦੇ ਜੀ ਸ਼ਾਮ ਨੂੰ, ਕਈ ਵਾਰੀ ਕੋਈ ਰਹਿ ਜੇ ਤਾਂ ਮੈਂ ਮਾਫ਼ੀ ਮੰਗਦਾ, ਅਦਰਵਾਈਜ਼ ਕੋਈ ਨੰਬਰ ਤਾਂ ਜੀ ਮੇਰਾ ਪੇਜ 'ਤੇ ਪਿਆ ਜੀ, ਉੱਥੇ ਪੇਜ ਤੋਂ 9988912678 ਬਾਈ ਜੀ। ਮੋਗੇ ਸ਼ਹਿਰ ਨਾਲ ਬੜੀ ਗੂੜਾ ਨਾਤਾ ਹੈ ਮੋਗੇ ਸ਼ਹਿਰ ਦੇ ਨਾਲ, ਬਾਈ ਜਿੰਮੀ ਸਾਡਾ ਮੋਗੇ ਵਾਲਾ, ਤਾਜ ਬਾਈ ਮੋਗੇ ਵਾਲਾ, ਕੁਲਵਿੰਦਰ ਮਿੱਠਾ ਆਪਣਾ ਟੋਨੀ, ਉੱਠ ਜਾ ਯਾਰ ਆ ਗਏ ਮੋਗੇ ਆਪਾਂ, ਮਿੱਠਾ ਆਪਣਾ ਮੋਗੇ ਦਾ ਹਨਾ। ਕੁਲਵੰਤ ਸਿੰਘ ਢਾਲੀਵਾਲ ਸਾਹਿਬ, ਵਰਲਡ ਕੈਂਸਰ ਕੇਅਰ ਵਾਲੇ ਮੋਗੇ ਦੇ,
ਦਿਓਲ ਸਾਹਿਬ ਮੈਂ ਨੰਬਰ ਸ਼ਰੇਆਮ ਹੀ ਬੋਲਤਾ ਜੀ, ਤੁਸੀਂ ਸੁਣਿਆ ਨਹੀਂ ਹੋਣਾ, ਮੈਂ ਮੈਸੇਜ ਕਰ ਦਿੰਦਾ ਜੀ। ਤੀਰਥ ਮੱਲੀ ਸਾਹਿਬ ਸਤਿ ਸ਼੍ਰੀ ਅਕਾਲ ਬਾਈ ਜੀ। ਇਹ ਸਾਡੇ ਪਾਇਲਟ ਕੁਲਦੀਪ ਜੀ, ਜਿਨ੍ਹਾਂ ਦੀ ਬਦੌਲਤ ਪੂਰੇ ਪੰਜਾਬ ਦਾ ਗੇੜਾ ਕੱਢਣ ਦਾ ਮੌਕਾ ਮਿਲ ਜਾਂਦਾ, ਇਹਨਾਂ ਦੀ ਮਿਹਨਤ ਕਰਕੇ ਤੁਰੇ ਫਿਰਦੇ ਹਾਂ ਜੀ। ਜਗਦੀਪ ਸਿੰਘ ਤਰਨ ਤਾਰਨੀ, ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਹੈ ਜੀ। ਤੀਰਥ ਜੀ ਕਹਿ ਰਹੇ ਕੋਟੀ ਸਿੱਖਾਂ ਮਿਲੇ ਸੀ, ਮੇਰੇ ਖਿਆਲ ਬਾਈ ਜੀ ਉਦੋਂ ਜਦੋਂ ਸ਼ਹੀਦ ਹੋਏ ਸੀ ਆਪਣੇ, ਉਹਨਾਂ ਉਦੋਂ ਮੇਰੇ ਖਿਆਲ ਮਿਲੇ ਸੀ ਆਪਾਂ, ਜੇ ਮੈਂ ਗਲਤ ਨਹੀਂ ਤਾਂ। ਗੁਰਪ੍ਰੀਤ ਸੇਤੀਆ ਬਾਈ ਸਤਿ ਸ਼੍ਰੀ ਅਕਾਲ ਬਾਈ, ਕੀ ਹਾਲ ਹੈ ਜੀ। ਮਨਪ੍ਰੀਤ ਰੰਧਾਵਾ ਮੇਰਾ ਵੀਰ, ਸਤਿ ਸ਼੍ਰੀ ਅਕਾਲ। ਅੰਗਦ ਸਿੰਘ, ਇੱਕ ਹੋਰ ਨਾਮ ਵੀ ਅੰਗਦ, ਜੋਗੀ, ਐਮੀਕੇਬਲ ਜੋਗੀ, ਸਤਿ ਸ਼੍ਰੀ ਅਕਾਲ ਬਾਈ ਜੀ। ਸ਼ਹਿਰ ਮੋਗੇ ਦੇ ਤੁਹਾਨੂੰ ਦਰਸ਼ਨ ਕਰਾ ਰਹੇ ਹਾਂ। ਮੋਗਾ ਚਾਹ ਜੋਗਾ ਵੀ ਕਹਿ ਦਿੰਦੇ ਆ। ਚਲੋ ਅੱਗੇ ਅੱਗੇ ਅੱਗੇ, ਇੱਥੇ ਹੀ ਆ ਬਈ, ਮਲੋਟ ਆਵਾਂਗੇ, ਕੱਲ੍ਹ ਮਿਲਦੇ ਹਾਂ ਮਲੋਟ। ਮਲੋਟ ਆਊਂਗਾ ਜੀ, ਜ਼ਰੂਰ ਆਊਂਗਾ। ਹਾਂ, ਸ਼ਹੀਦ ਜੈਮਲ ਸਿੰਘ ਦੇ ਸੰਸਕਾਰ 'ਤੇ ਮਿਲੇ ਸੀ ਬਈ, ਮੈਨੂੰ ਯਾਦ ਹੈ ਜੀ। ਇੱਥੇ ਹੀ ਅੰਗਦ, ਇੱਥੇ ਹੀ ਆ ਮੈਂ। ਰੰਧਾਵਾ ਸਾਹਿਬ ਜ਼ਰੂਰ ਆਊਂਗਾ ਜੀ, ਅੰਮ੍ਰਿਤਸਰ ਆਉਂਦੇ ਰਹੀਦਾ ਜੀ। ਮਜੀਠੇ ਨਹੀਂ ਆਇਆ ਮੈਂ ਕਦੇ, ਮਜੀਠੇ ਜ਼ਰੂਰ ਹੋ ਕੇ ਜਾਣਾ। ਭਾਅ ਜੀ ਹਰਪ੍ਰੀਤ ਸਿੰਘ ਮੇਰਾ ਵੱਡਾ ਭਰਾ, ਲਾਡੀ ਲਵਲੀ ਮੌਂਗਾ ਜੀ, ਪ੍ਰਿੰਸੀਪਲ ਸਾਹਿਬ, ਸਾਡੀ ਕਈ ਸਾਲਾਂ ਦੀ ਲਿਹਾਜ਼ ਤੋਂ ਬਾਅਦ ਮੈਨੂੰ ਪਤਾ ਲੱਗਿਆ ਵੀ ਇਹ ਹਿੰਦੀ ਦੇ ਮਾਸਟਰ ਨੇ। ਲਵਲੀ ਜੀ ਹਿੰਦੀ ਦੇ ਮਾਸਟਰ ਨੇ, ਪਰ ਇਹ ਬੱਚਿਆਂ ਨੂੰ ਪਿਆਰ ਬਹੁਤ ਕਰਦੇ ਆ ਸਕੂਲ ਦੇ ਵਿੱਚ, ਉਹਨਾਂ ਨੂੰ ਮਨੋਰੰਜਨ ਵੀ ਕਰਦੇ ਪੜ੍ਹਾਈ ਦੇ ਨਾਲ ਨਾਲ, ਚੁਟਕਲੇ ਵੀ ਸੁਣਾਉਂਦੇ ਆ, ਹਸਾਉਂਦੇ ਵੀ ਹੈ, ਪ੍ਰਿੰਸੀਪਲ ਨੇ ਫਿਰ ਵੀ। ਥੈਂਕ ਯੂ ਜਗਦੀਪ ਜੀ, ਮਿਹਰਬਾਨੀ ਵੀਰ ਜੀ। ਲਵਲੀ ਜੀ ਕੁਛ ਫਰਮਾਓ, ਕੁਛ ਸੁਣਾਓ ਸਾਨੂੰ।